गवर्नमेंट वालों जो चुकया एक कदम है बहुत अच्छा कदम है, ये दुकानदारों को बहुत वड्डी राहत मिलेगी क्योंकि पिछले 1.5-2 साल तो दुकानदार बड़े परेशान से, काम कार ठप से, ब्याह शादियों की जी सेलिंग होनी है वह भी अच्छी हो जाएगी। हौली हौली फर्क पै रहा जी, हौली हौली फर्क पै रहा, जिवें पहले 12 बजे से फिर 2 बजे से फिर 5 बजे से, सवेरे तो वेले बहन वाला काम हुंदा सी, हुण 5-6 बजे तो बाद ही कस्टमर निकलता है, 8-9 बजे तक दुकाना खुलनगियां, तो दुकानों को बहुत वड्डी राहत है। इस नाल जी जिहड़ियां पहलियां पूंजियां रखियां होईयां सी वो सारियां खाली हो चुकियां ने, बैंक सारे खाली हो चुके ने, तो हुण असीं अपने नूं थोड़े जिहे राहत महसूस करते हैं भी असीं अपने मुलाजमान दी तनखावां, दुकानां दे किराए ते होर खर्चे असीं कर सकते हैं। हजे तुसीं इह ना समझो भी करोना चला गया, तीजी लहर आएगी वह भी डर लगा होया, लेकिन अरदास यही करते हैं पातशाह अगे भी ये सारा कुछ ठीक ठाक निबड़ जाए तो सारा कुछ कोई बीमार ना हो, रौनकों नाल ही बाजार है जी। जिन्ने ब्याह शादियों बंदे होंगे उस हिसाब से साडा काम चलेगा, क्योंकि कपड़े की सेल जी है ज़्यादातर ब्याह शादी करके ही चलती है, बाकी है कि सरकार जो भी फैसला लै रही है इस ओके। देखो कस्टमर जोड़ा है शामी 5 बजे तो बाद पैदा है, हर कस्टमर कहता है कि मैं अपना बचा रखा क्योंकि लू का टाइम होंगे, अगला कहता कि मैं ना निकला, एक वो टाइम देख चुके हैं जो कि अज तक हजे देखा नहीं था किसी ने। उम्मीदा जाग रही हैं बट मैम हजे तो काम बिल्कुल डाउन जा रहा है, तो लॉकडाउन तो चलो ओपन हो जाएगा बट लोग हजे भी डर रहे हैं, अगो 3rd वेव आ रही है हूँ वैसे ही लोगों होर डर है। हाँ जी मैनू कुछ कम फर्क तो जरूर पेगा मार्केट में, एक्चुअली हूँ गर्मी इन्नी ज़्यादा सी जो कस्टमर है बाजार भी निकलते नहीं शाम तक, इस समय तो हालात योजे है शाम जो गाहकों टाइम होता मार्केट बंद हो जाती है और गाहक नहीं आता, हूँ उम्मीद ये जागी है जोड़ा कस्टमर जॉब वाला कस्टमर है वह जरूर मार्केट में आएगा और इफेक्ट जरूर पेगा मार्केट में, अगर बाजार भी मार्केट मार्केट में ग्राहक होएगा तो ही पैसा सर्कुलेट करेगा, अदरवाइज कोई पैसा सर्कुलेट नहीं करेगा। नहीं इस पैसे से बहुत खुशी है क्योंकि दुकानदारों के काफ़ी खर्चे होंगे, रेंट पे करना होंगे, इंप्लॉयज की सैलरी देनी होंगी है, क्योंकि कस्टमर दोपहर में कस्टमर नहीं निकलता, जो कस्टमर शाम में निकलता इस ना काफ़ी फर्क पेगा बिजनेस में, हर एक समान खरीदता दुकान तो ही दुकान ना तो समान जाएगा ता ही ब्याह चलता है, बहुत वधिया फैसला लिया ब्याह जिन्हें गैदरिंग वधा के इनडोर तो आउटडोर वाली बहुत वधिया फैसला लिया सरकार ने। ਸ਼ਰਕਾਲ ਤੁਸੀਂ ਵੇਖ ਰਹੇ ਹੋ ਦਾ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਕਲਪਨਾ ਮੌਰਿਆ। ਹਾਲ ਦੇ ਵਿੱਚ ਹੀ ਇੱਕ ਵਾਰ ਫੇਰ ਕਰੋਨਾ ਦੇ ਘਟਦੇ ਕੇਸਾਂ ਨੂੰ ਵੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਅਹਿਮ ਫੈਸਲਾ ਲਿਆ ਗਿਆ, ਉਹਨਾਂ ਵੱਲੋਂ ਪਾਬੰਦੀਆਂ ਨੂੰ ਲੈ ਕੇ ਜਿਹੜੀ ਵੱਡੀ ਰਾਹਤ ਦਿੱਤੀ ਗਈ ਹੈ, ਬਿਲਕੁਲ ਉਹਨਾਂ ਵੱਲੋਂ ਜੋ ਆਰਡਰਸ ਦਿੱਤੇ ਗਏ ਜਿਸ ਦੇ ਵਿੱਚ ਨਾਈਟ ਕਰਫਿਊ ਤੇ ਵੀਕਐਂਡ ਕਰਫਿਊ ਵੀ ਹਟਾ ਦਿੱਤਾ ਗਿਆ ਹੈ, ਉਸ ਤੋਂ ਇਲਾਵਾ ਵਿਆਹ ਸ਼ਾਦੀ ਤੇ ਸ਼ੋਕ ਸਮਾਗਮ ਦੇ ਵਿੱਚ ਵੀ ਇਨਡੋਰ ਗੈਦਰਿੰਗਸ ਵਾਸਤੇ 100 ਲੋਕਾਂ ਦੀ ਪਰਮਿਸ਼ਨ ਤੇ ਆਊਟਡੋਰ ਗੈਦਰਿੰਗ ਵਾਸਤੇ 200 ਲੋਕਾਂ ਦੀ ਪਰਮਿਸ਼ਨ ਦਿੱਤੀ ਗਈ ਹੈ। ਜਿੱਥੇ ਇੱਕ ਪਾਸੇ ਗੱਲ ਹੁੰਦੀ ਸੀ ਲਗਾਤਾਰ ਪਾਬੰਦੀਆਂ ਦੇ ਕਰਕੇ ਲੋਕਾਂ ਦੇ ਕੰਮਕਾਰ ਕਾਫੀ ਹੱਦ ਤੱਕ ਪ੍ਰਭਾਵਿਤ ਹੋ ਰਹੇ ਸੀ ਤੇ ਹੁਣ ਜਿਹੜੀ ਪਾਬੰਦੀਆਂ ਦੇ ਵਿੱਚ ਇੰਨੀ ਵੱਡੀ ਰਾਹਤ ਮਿਲੀ ਹੈ, ਇਸ ਤੋਂ ਬਾਅਦ ਦੁਕਾਨਦਾਰਾਂ ਦਾ ਕੀ ਕਹਿਣਾ ਹੈ, ਕੀ ਕੁਝ ਉਮੀਦਾਂ ਜਗੀਆਂ ਨੇ ਕਿ ਕੀ ਉਹਨਾਂ ਦੇ ਕੰਮਕਾਰ ਹੁਣ ਜਿਹੜੇ ਟਰੈਕ ਤੇ ਜਾਣਗੇ ਉਹਨਾਂ ਨੂੰ ਇਸ ਦਾ ਫਾਇਦਾ ਮਿਲੇਗਾ, ਤੇ ਆਓ ਅਸੀਂ ਗੱਲਬਾਤ ਕਰ ਲੈਂਦੇ ਹਾਂ ਦੁਕਾਨਦਾਰਾਂ ਨਾਲ ਹੀ ਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਵੀ ਉਹਨਾਂ ਦੇ ਜਵਾਬ। ਹੁਣ ਇੱਕ ਵਾਰੀ ਫੇਰ ਜੋ ਪੰਜਾਬ ਸਰਕਾਰ ਵੱਲੋਂ ਹਾਲ ਦੇ ਵਿੱਚ ਹੀ ਆਰਡਰਸ ਆਏ ਨੇ ਕਿ ਵੀਕਐਂਡ ਕਰਫਿਊ ਜਿਹੜਾ ਹੈ ਉਹ ਵੀ ਹਟਾ ਦਿੱਤਾ ਗਿਆ ਹੈ, ਨਾਈਟ ਕਰਫਿਊ ਦੀ ਜੋ ਪਹਿਲਾਂ ਰੈਸਟ੍ਰਿਕਸ਼ਨ ਸੀ ਉਹ ਵੀ ਹਟਾ ਦਿੱਤੀ ਗਈ ਹੈ, ਵਿਆਹ ਸ਼ਾਦੀ ਦੀ ਗੈਦਰਿੰਗਸ ਨੂੰ ਵੀ ਲੈ ਕੇ ਹੁਣ ਜਿਹੜੀ ਹੈ ਹੋਰ ਵੀ ਵਧਾਈ ਗਈ ਹੈ ਕਿ ਹੁਣ ਜਿਹੜੇ ਜ਼ਿਆਦਾ ਲੋਕ ਉੱਥੇ ਇਕੱਠੇ ਹੋ ਸਕਦੇ ਨੇ, ਇਸ ਸਾਰੇ ਜੋ ਫੈਸਲੇ ਹੁਣ ਨਿਕਲ ਕੇ ਸਾਹਮਣੇ ਆ ਰਹੇ ਨੇ ਕਿਹੋ ਜਿਹਾ ਮਹਿਸੂਸ ਹੋ ਰਿਹਾ, ਹੁਣ ਲੱਗਦਾ ਹੈ ਕਿ ਕੰਮਕਾਰ ਜਿਹੜੇ ਨੇ ਮੁੜ ਟਰੈਕ ਤੇ ਜਿਹੜੇ ਨੇ ਜਾ ਸਕਦੇ ਨੇ। ਇਹ ਗਵਰਨਮੈਂਟ ਵੱਲੋਂ ਜਿਹੜਾ ਚੱਕਿਆ ਇੱਕ ਕਦਮ ਹੈ ਬਹੁਤ ਅੱਛਾ ਕਦਮ ਹੈ, ਇਹਦੇ ਨਾਲ ਦੁਕਾਨਦਾਰਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਕਿਉਂਕਿ ਪਿਛਲੇ 1.5-2 ਸਾਲ ਤੋਂ ਦੁਕਾਨਦਾਰ ਬੜੇ ਪਰੇਸ਼ਾਨ ਸੀ, ਕੰਮਕਾਰ ਠੱਪ ਸੀ, ਫੀਸਾਂ ਦੇਣੀਆਂ ਹੋਰ ਖਰਚੇ ਸਾਰੇ ਮੁਲਾਜ਼ਮਾਂ ਦੇ ਕਿੱਥੋਂ ਕਰਨੇ ਸੀ, ਹੁਣ ਗੌਰਮੈਂਟ ਵੱਲੋਂ ਜਿਹੜੀ ਰਾਹਤ ਦਿੱਤੀ ਗਈ ਬਹੁਤ ਅੱਛਾ ਕਦਮ ਹੈ, ਇਹਦੇ ਨਾਲ ਵਿਆਹ ਸ਼ਾਦੀਆਂ ਦੀ ਜਿਹੜੀ ਸੇਲਿੰਗ ਹੋਣੀ ਹੈ ਉਹ ਵੀ ਅੱਛੀ ਹੋ ਜਾਏਗੀ, ਹੌਲੀ ਹੌਲੀ ਅਸੀਂ ਆਪਣੇ ਆਪ ਨੂੰ ਪਰ ਟਾਈਮ ਲੱਗੇਗਾ, ਹਜੇ ਵੀ ਸਮਝਣ ਦੀ ਲੋੜ ਹੈ, ਆਪਣੇ ਆਪ ਨੂੰ ਬਦਲਣ ਦੀ ਲੋੜ ਹੈ, ਹਜੇ ਵੀ ਆਪਾਂ ਨੂੰ ਮਾਸਕ ਲਾਉਣਾ ਜ਼ਰੂਰੀ ਹੈ, ਆਪਣਾ ਜਿਹੜੇ ਡਿਸਟੈਂਸ ਦੂਰੀ ਹੈ ਇਹ ਵੀ ਬਣਾ ਕੇ ਰੱਖਣੀ ਚਾਹੀਦੀ ਹੈ, ਲੇਕਿਨ ਇਹਦੇ ਨਾਲ ਬੜਾ ਫਰਕ ਪੈ ਜਾਏਗਾ।
ਕਰ ਤੁਹਾਨੂੰ ਲੱਗਦਾ ਹੈ ਕਿ ਸੇਲ ਤੇ ਵੀ ਜਿਹੜਾ ਇਸ ਦਾ ਅਸਰ ਪਏਗਾ ਜੋ ਮਾਰਕੀਟ ਦੇ ਵਿੱਚੋਂ ਕਸਟਮਰ ਗਾਇਬ ਸੀ ਉਹ ਵੀ ਜਿਹੜੇ ਮੁੜ ਵਾਪਸ ਆਣਗੇ ਹੌਲੀ ਹੌਲੀ ਫਰਕ ਪੈ ਰਿਹਾ ਜੀ ਹੌਲੀ ਹੌਲੀ ਫਰਕ ਪੈ ਰਿਹਾ ਜਿਵੇਂ ਪਹਿਲਾਂ 12 ਵਜੇ ਸੀ ਫਿਰ 2 ਵਜੇ ਸੀ ਫਿਰ 5 ਵਜੇ ਸੀ ਹੈ ਹੌਲੀ ਹੌਲੀ ਹੁਣ ਜਿਉਂ ਜਿਉਂ ਮਤਲਬ ਕਿ ਕਿਉਂਕਿ ਗਰਮੀ ਜ਼ਿਆਦਾ ਹੈ ਕਸਟਮਰ ਨਿਕਲਦਾ ਹੀ ਸ਼ਾਨ ਹੋ ਹੈ ਸਵੇਰੇ ਤਾਂ ਵਿਹਲੇ ਬਹਿਣ ਵਾਲਾ ਕੰਮ ਹੁੰਦਾ ਸੀ ਹੁਣ 5-6 ਵਜੇ ਤੋਂ ਬਾਅਦ ਹੀ ਕਸਟਮਰ ਨਿਕਲਦਾ 8-9 ਵਜੇ ਤੱਕ ਦੁਕਾਨਾਂ ਖੁੱਲ੍ਹਣਗੀਆਂ ਤਾਂ ਦੁਕਾਨਾਂ ਨੂੰ ਬਹੁਤ ਵੱਡੀ ਰਾਹਤ ਹੈ ਤੁਹਾਡੇ ਖਰਚੇ ਹੁੰਦੇ ਸੀ ਫਿਰ ਚਾਹੇ ਉਹ ਘਰ ਦਾ ਗੁਜ਼ਾਰਾ ਕਰਨਾ ਹੋਵੇ ਦੁਕਾਨ ਦੇ ਖਰਚੇ ਕੱਢਣੇ ਹੋਣ ਲੋਕਾਂ ਨੂੰ ਸੈਲਰੀਆਂ ਦੇਣੀਆਂ ਹੋਣ ਜਿਹੜੇ ਰੱਖੇ ਸੀ ਕੰਮ ਕਰ ਵਾਸਤੇ ਉਹ ਵੀ ਜਿਹੜਾ ਹੌਲੀ ਹੌਲੀ ਆਸਾਨ ਹੋਏਗਾ ਇਹਦੇ ਨਾਲ ਜੀ ਜਿਹੜੀਆਂ ਪਹਿਲੀਆਂ ਪੂੰਜੀਆਂ ਰੱਖੀਆਂ ਹੋਈਆਂ ਸੀ ਉਹ ਸਾਰੀਆਂ ਖਾਲੀ ਹੋ ਚੁੱਕੀਆਂ ਨੇ ਬੈਂਕ ਸਾਰੇ ਖਾਲੀ ਹੋ ਚੁੱਕੇ ਨੇ ਹਾਂਜੀ ਹੁਣ ਜਿਹੜਾ ਅਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਰਿਲੈਕਸ ਮਹਿਸੂਸ ਕਰਾਂਗੇ ਵੀ ਕਾਰੋਬਾਰ ਨੇ ਸਾਡੇ ਕਿਹੜਾ ਕੋਈ ਹੋਰ ਬਿਜ਼ਨਸ ਹੈਗੇ ਨੇ ਦੁਕਾਨ ਤੋਂ ਹੀ ਸਾਰਾ ਕੁਝ ਕਰਨਾ ਅਤੇ ਹੁਣ ਅਸੀਂ ਆਪਣੇ ਨੂੰ ਥੋੜ੍ਹੇ ਜਿਹੇ ਰਾਹਤ ਮਹਿਸੂਸ ਕਰਦੇ ਹਾਂ ਵੀ ਅਸੀਂ ਆਪਣੇ ਮੁਲਾਜ਼ਮਾਂ ਦੀ ਤਨਖਾਹਾਂ ਦੁਕਾਨਾਂ ਦੇ ਕਿਰਾਏ ਅਤੇ ਹੋਰ ਖਰਚੇ ਅਸੀਂ ਕਰ ਸਕਦੇ ਹਾਂ ਉੱਥੇ ਦੂਜੇ ਪਾਸੇ ਜਦ ਇਹੋ ਜਿਹੇ ਆਰਡਰਸ ਆਉਂਦੇ ਹੁਣ ਰਾਹਤ ਤਾਂ ਜ਼ਰੂਰ ਦਿੱਤੀ ਹੈ ਪਰ ਕਈ ਲੋਕਾਂ ਵੱਲੋਂ ਇਹ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਹੋ ਸਕਦਾ ਕਰੋਨਾ ਦੇ ਕਿਸੇ ਬਾਅਦ 'ਚ ਫਿਰ ਨਾ ਮੁੜ ਵੱਧ ਜਾਣ ਉਸ ਤੋਂ ਇਲਾਵਾ ਇਹ ਵੀ ਡਰ ਤੁਹਾਨੂੰ ਜ਼ਰੂਰ ਸਤਾਉਂਦਾ ਹੋਏਗਾ ਕਿ ਇਹ ਨਾ ਹੋਵੇ ਤੀਜੀ ਲਹਿਰ ਤੋਂ ਬਾਅਦ ਫਿਰ ਤੋਂ ਪਾਬੰਦੀਆਂ ਦਾ ਦੌਰ ਜਿਹੜਾ ਸ਼ੁਰੂ ਹੋਇਆ ਤੁਹਾਨੂੰ ਉਹੀ ਕਹਿ ਰਿਹਾ ਸੀ ਵੀ ਹਜੇ ਵੀ ਸਾਨੂੰ ਸਮਝਣ ਦੀ ਲੋੜ ਹੈ ਆਪਣੇ ਆਪ ਨੂੰ ਹਜੇ ਤੁਸੀਂ ਇਹ ਨਾ ਸਮਝੋ ਵੀ ਕਰੋਨਾ ਚਲਾ ਗਿਆ ਤੀਜੀ ਲਹਿਰ ਆਏਗੀ ਉਹ ਵੀ ਡਰ ਲੱਗਾ ਹੋਇਆ ਲੇਕਿਨ ਅਰਦਾਸ ਇਹੀ ਕਰਦੇ ਹਾਂ ਪਾਤਸ਼ਾਹ ਅੱਗੇ ਵੀ ਇਹ ਸਾਰਾ ਕੁਝ ਠੀਕ ਠਾਕ ਨਿਬੜ ਜਾਵੇ ਤੇ ਸਾਰਾ ਕੁਝ ਕੋਈ ਬਿਮਾਰ ਨਾ ਹੋਵੇ ਇਹ ਰੌਣਕਾਂ ਦੇ ਨਾਲ ਹੀ ਬਾਜ਼ਾਰ ਹੈ ਜੀ ਜੇ ਰੌਣਕਾਂ ਹੋਣਗੀਆਂ ਤਾਂ ਸਾਡੀਆਂ ਦੁਕਾਨਦਾਰੀਆਂ ਵੀ ਹੈ ਜੇ ਮਰੀਜ਼ ਵੱਧ ਜਾਣਗੇ ਤਾਂ ਅਸੀਂ ਵੀ ਫਿਰ ਦੁਬਾਰਾ ਫਿਰ ਉਸੇ ਪੋਜੀਸ਼ਨ 'ਚ ਆ ਜਾਵਾਂਗੇ ਅਤੇ ਉਹਦਾ ਨੁਕਸਾਨ ਹੀ ਆ ਉਹਦਾ ਘਾਟਾ ਹੀ ਆ ਸਾਡੇ ਬਾਜ਼ਾਰ ਨੂੰ ਵੀ ਔਰ ਸਾਨੂੰ ਵੀ ਇਹ ਅਰਦਾਸ ਹੀ ਕਰਾਂਗੇ ਸੱਚੇ ਪਾਤਸ਼ਾਹ ਇਹ ਤੀਜੀ ਲਹਿਰ ਵੀ ਨਾ ਹੀ ਆਵੇ ਅਤੇ ਸਭ ਦੇ ਬੱਚੇ ਠੀਕ ਰਹਿਣ ਹਾਂਜੀ ਮੈਮ ਬਿਲਕੁਲ ਮਿਲੇਗਾ ਦੇਖੋ ਜੀ ਸਾਡਾ ਜਿਹੜਾ ਕੰਮ ਹੈ ਵਿਆਹਾਂ ਸ਼ਾਦੀਆਂ 'ਤੇ ਡਿਪੈਂਡ ਕਰਦਾ ਇਹ ਅਤੇ ਜਿੰਨੇ ਵਿਆਹ ਸ਼ਾਦੀਆਂ ਦੇ ਵਿੱਚ ਬੰਦੇ ਹੋਣਗੇ ਉਹਨਾਂ ਉਸ ਹਿਸਾਬ ਨਾਲ ਸਾਡਾ ਕੰਮ ਚੱਲੇਗਾ ਕਿਉਂਕਿ ਕੱਪੜੇ ਦੀ ਸੇਲ ਜਿਹੜੀ ਹੈਗੀ ਹੈ ਜ਼ਿਆਦਾਤਰ ਵਿਆਹ ਸ਼ਾਦੀ ਕਰਕੇ ਹੀ ਚੱਲਦੀ ਹੈ ਬਾਕੀ ਇਹ ਕਿ ਸਰਕਾਰ ਜੋ ਵੀ ਫੈਸਲਾ ਲੈ ਰਹੀ ਹੈ ਇਸ ਓਕੇ ਕਿ ਹਾਂ ਵੀ ਸਾਨੂੰ ਐਡਜਸਟਮੈਂਟ ਕਰਨੀ ਪੈਣੀ ਹੈ ਕਿਉਂਕਿ ਕਰੋਨਾ ਦਾ ਜਿਹੜਾ ਟਾਈਮ ਹੈ ਉਹਦੇ 'ਚ ਵੀ ਆਪਣਾ ਬਚਾਅ ਰੱਖਣਾ ਜ਼ਰੂਰੀ ਹੈਗਾ ਹਾਂ ਇਹ ਹੈ ਕਿ ਜਿਹੜਾ ਕੰਮ ਪਹਿਲਾਂ ਸਹੀ ਚੱਲ ਰਿਹਾ ਸੀਗਾ ਉਹ ਐਸਾ ਐਸਾ ਜਿਹੜਾ ਹੈਗਾ ਹੁਣ ਡਾਊਨ ਹੈਗਾ ਬਟ ਇਹ ਕਿ ਹਾਂ ਵੀ ਇੱਕ ਤਰ੍ਹਾਂ ਦਾ ਇਕੋਨਮੀ ਸਾਈਕਲ ਜਿਹੜਾ ਘੁੰਮ ਰਿਹਾ ਉਹਨੂੰ ਆਪਣਾ ਇੱਕ ਟਾਈਮ ਲੱਗੇਗਾ ਉੱਠਣ ਨੂੰ ਟਾਈਮ ਲੱਗੇਗਾ ਕਿ ਹਾਂ ਜਿਹੜੇ ਸਰਕਾਰ ਹੁਣ ਫੈਸਲੇ ਲੈ ਰਹੀ ਹੈ SSS ਰਿਸਟ੍ਰਿਕਸ਼ਨ ਹਟਾ ਰਹੀ ਹੈ ਤਾਂ ਠੀਕ ਹੈ ਇਟਸ ਓਕੇ ਗੱਲ ਹੁੰਦੀ ਸੀ ਕਿ ਗਰਮੀਆਂ ਦੇ ਵਿੱਚ ਦੁਪਹਿਰ ਦੇ ਟਾਈਮ ਕਸਟਮਰ ਵੈਸੀ ਮਾਰਕੀਟ 'ਚੋਂ ਗਾਇਬ ਨਜ਼ਰ ਆਉਂਦਾ ਸੀ ਅਤੇ ਹੁਣ ਜਿਹੜੀ ਰਾਹਤ ਮਿਲੀ ਹੈ ਕਿ ਨਾਈਟ ਕਰਫਿਊ ਹੁਣ ਨਹੀਂ ਹੋਏਗਾ ਅਤੇ ਯਾਨੀ ਹੋ ਸਕਦਾ ਕਿ ਸ਼ਾਮ ਤੋਂ ਬਾਅਦ ਜਿਹੜਾ ਕਸਟਮਰ ਦੇ ਵਿੱਚ ਥੋੜ੍ਹਾ ਵਧੀਆ ਰਿਸਪੌਂਸ ਦੇਖਣ ਦੇਖੋ ਕਸਟਮਰ ਜਿਹੜਾ ਹੈਗਾ ਸ਼ਾਮੀ 5 ਵਜੇ ਤੋਂ ਬਾਅਦ ਪੈਂਦਾ ਹੈਗਾ ਗਰਮੀਆਂ ਦੇ ਵਿੱਚ ਡੈਫੀਨੇਟਲੀ ਹੈ ਕਿ ਦੁਪਹਿਰੇ ਹਰ ਕਸਟਮਰ ਕਹਿੰਦਾ ਹੈ ਕਿ ਮੈਂ ਆਪਣਾ ਬਚਾਅ ਰੱਖਾਂ ਕਿਉਂਕਿ ਲੂ ਦਾ ਟਾਈਮ ਹੁੰਦਾ ਹੈਗਾ ਅਗਲਾ ਕਹਿੰਦਾ ਕਿ ਮੈਂ ਨਾ ਨਿਕਲਾਂ ਬੱਚੇ ਨਾਲ ਹੁੰਦੇ ਹੈਗੇ ਸ਼ਾਮੀ 5 ਵਜੇ ਤੋਂ ਬਾਅਦ ਜਿਹੜਾ ਗਾਹਕ ਪੈਂਦਾ ਹੈਗਾ ਉਹ ਸ਼ਾਮੀ 5 ਵਜੇ ਤੋਂ ਲੈ ਕੇ ਜੇਕਰ ਆਪਣੀ ਮਾਰਕੀਟ ਹੀ 7:30 ਵਜੇ ਬੰਦ ਹੁੰਦੀ ਹੈ ਫਿਰ ਉਹ ਕੰਮ ਦਾ ਰਿਸਪੌਂਸ ਨਹੀਂ ਰਹਿੰਦਾ ਇੱਕ ਆਪਾਂ ਨੂੰ ਪੂਰੀ ਆਜ਼ਾਦੀ ਹੁਣ ਤਾਂ ਰਾਹਤ ਮਿਲ ਗਈ ਹੁਣ ਤਾਂ 7:30 ਵਜੇ ਹਾਂਜੀ ਹਾਂਜੀ ਹੁਣ ਜਿਹੜਾ ਕੰਮ ਹੈਗਾ 9-9:30 ਵਜੇ ਤੱਕ ਫਿਰ ਉਸ ਹਿਸਾਬ ਨਾਲ ਕਸਟਮਰ ਦਾ ਫਾਇਦਾ ਹੋਏਗਾ ਜਿਹੜੇ ਸੇਲ ਤੇ ਅਸਰ ਪਏਗਾ ਤੇ ਉਸ ਤੋਂ ਬਾਅਦ ਜਿਹੜਾ ਬਾਰ ਬਾਰ ਇੱਕੋ ਹੀ ਗੱਲ ਕਹੀ ਜਾਂਦੀ ਸੀ ਕਿ ਵਪਾਰੀ ਵਰਗ ਦੁਕਾਨਦਾਰਾਂ ਨੇ ਕਾਫੀ ਮੰਦੀ ਦੀ ਮਾਰ ਝੇਲੀ ਹੈ ਦੁਕਾਨਾਂ ਦੇ ਖਰਚੇ ਕੱਢਣੇ ਸੈਲਰੀਜ਼ ਦੇਣੀ ਵਰਕਰਸ ਨੂੰ ਕਾਫੀ ਮੁਸ਼ਕਿਲ ਰਿਹਾ ਘਰ ਦਾ ਗੁਜ਼ਾਰਾ ਕਰਨਾ ਤੇ ਉਹ ਜਿਹੜਾ ਉਹ ਵੀ ਹੋ ਸਕਦਾ ਹੌਲੀ ਹੌਲੀ ਜਿਹੜਾ ਟਰੈਕ ਤੇ ਆਏ ਹਾਂਜੀ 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 ਮੈਮ ਇਹ ਤਾਂ ਹੈ ਕਿ ਹਾਂ ਵੀ ਅਸੀਂ ਇੱਕ ਉਹ ਟਾਈਮ ਦੇਖ ਚੁੱਕੇ ਹਾਂ ਜੋ ਕਿ ਅੱਜ ਤੱਕ ਹਜੇ ਦੇਖਿਆ ਨਹੀਂ ਸੀਗਾ ਕਿਸੇ ਨੇ ਬਾਕੀ ਇਹ ਕਿ ਇਸ ਟਾਈਮ ਸਿਖਾਇਆ ਵੀ ਬਹੁਤ ਕੁਛ ਹੈ ਇਨੋਵੇਸ਼ਨਸ ਵੀ ਕਾਫੀ ਹੋਈਆਂ ਨੇ ਹਾਂ ਇਹ ਕਿ ਦੁਕਾਨ ਦੇ ਖਰਚੇ ਥੋੜ੍ਹੇ ਕਰਨੇ ਔਖੇ ਹੋ ਗਏ ਸੀਗੇ ਬਟ ਇਹ ਕਿ ਜਿੱਦਾਂ ਦਾ ਹੁਣ ਰਿਸਟ੍ਰਿਕਸ਼ਨ ਖੁੱਲ੍ਹ ਰਹੀਆਂ ਨੇ ਤਾਂ ਐਸਾ ਗੱਡੀ ਲੈਣ 'ਤੇ ਆਜੇਗੀ ਤਾਂ ਆਪਣਾ ਹੋ ਜਾਏਗਾ ਉਮੀਦਾਂ ਜਾਗ ਰਹੀਆਂ ਬਟ ਮੈਮ ਹਜੇ ਤਾਂ ਕੰਮ ਬਿਲਕੁਲ ਡਾਊਨ ਜਾ ਰਿਹਾ ਇੱਕਦਮ ਲੋਕਡਾਊਨ ਤਾਂ ਚਲੋ ਓਪਨ ਹੋ ਜਾਏਗਾ ਬਟ ਲੋਕ ਹਜੇ ਵੀ ਡਰ ਰਹੇ ਆ ਅੱਗੋਂ 3rd wave ਆ ਰਹੀ ਹੈ ਹੁਣ ਵੈਸੇ ਹੀ ਲੋਕਾਂ 'ਚ ਹੋਰ ਡਰ ਹੈ ਬਟ ਦੇਖੋ ਟਾਈਮ ਦੇ ਨਾਲ ਕੀ ਹੁੰਦਾ ਹੁਣ ਬਹੁਤ ਵੀ ਲੱਗਦਾ ਕਿ ਹੁਣ ਜਿਹੜਾ ਸੇਲ ਤੇ ਜਿਹੜਾ ਅਸਰ ਪਏਗਾ ਸੇਲ ਥੋੜੀ ਜੀ ਵਧੇਗੀ ਕਿਉਂਕਿ ਹੁਣ ਜਿਹੜੀ ਰਿਸਟ੍ਰਿਕਸ਼ਨਸ ਤੋਂ ਕਾਫੀ ਹੱਦ ਤੱਕ ਰਾਹਤ ਮਿਲਦੀ ਨਜ਼ਰ ਉਮੀਦ ਤਾਂ ਹੈ ਬਟ ਦੇਖੋ ਹਜੇ ਤਾਂ ਵੈਸੇ ਇੰਨੀ ਗਰਮੀ ਆ ਕਸਟਮਰ ਨਹੀਂ ਹੈ ਬਟ ਅੱਗੋਂ ਦੇਖੋ ਹੁਣ ਅਗਰ ਚੇਂਜ ਹੋ ਰਿਹਾ ਸਭ ਕੁਝ ਤਾਂ ਕੀ ਬੰਦਾ ਦੇਖੋ ਹਜੇ ਤਾਂ ਜਿਹੜੀਆਂ ਦੁਕਾਨਾਂ ਦਾ ਵੀ ਜਿਹੜਾ ਬੰਦ ਕਰਨ ਦਾ ਸਮਾਂ ਜਿਹੜਾ ਪਹਿਲਾਂ ਸੀਗਾ ਰਿਸਟ੍ਰਿਕਟਿਡ ਸੀਗਾ ਉਹ ਵੀ ਹਟਾ ਦਿੱਤਾ ਗਿਆ ਅਤੇ ਹੋ ਸਕਦਾ ਸ਼ਾਮ ਤੋਂ ਬਾਅਦ ਜਿਹੜਾ ਕਸਟਮਰ ਆਏਗਾ ਉਸਦਾ ਅਸਰ ਪਏਗਾ ਹਾਂ ਨਾਈਟ ਟਾਈਮ ਹੈ ਕਿ ਹੁਣ ਗਰਮੀ ਦਾ ਟਾਈਮ ਹੈ ਵੈਸੇ ਹੀ ਈਵਨਿੰਗ ਤੋਂ ਬਾਅਦ ਹੀ ਕਸਟਮਰ ਸਟਾਰਟ ਹੁੰਦਾ ਹੁਣ ਤਾਂ ਉਮੀਦ ਤਾਂ ਹੈ ਕਿ ਅਗਰ 9-9:30 ਵਜੇ ਤੱਕ ਵੀ ਸ਼ੋਪ ਕਲੋਜ਼ ਹੁੰਦੀਆਂ ਤਾਂ ਟਾਈਮ ਦਾ ਫਿਰ ਇਫੈਕਟ ਪਏਗਾ ਕਸਟਮਰ ਦਾ ਹਾਂਜੀ ਮੈਨੂੰ ਕੁਛ ਕੰਮ ਫਰਕ ਤਾਂ ਜ਼ਰੂਰ ਪਏਗਾ ਮਾਰਕੀਟ ਵਿੱਚ ਐਕਚੁਅਲੀ ਹੁਣ ਗਰਮੀ ਇੰਨੀ ਜ਼ਿਆਦਾ ਸੀ ਜਿਹੜਾ ਕਸਟਮਰ ਹੈ ਬਾਜ਼ਾਰ ਵੀ ਨਿਕਲਦੇ ਨਹੀਂ ਸੀ ਸ਼ਾਮ ਤੱਕ ਸ਼ਾਮ ਜਦੋਂ ਮੌਸਮ ਠੀਕ ਹੁੰਦਾ ਤਾਂ ਬਾਜ਼ਾਰ 'ਚ ਕੁਛ ਕਸਟਮਰ ਨਿਕਲਣ ਦੇ ਚਾਂਸਿਸ ਬਣ ਜਾਂਦੇ ਆ ਇਸ ਸਮੇਂ ਤਾਂ ਹਾਲਾਤ ਇਹੋ ਜਿਹੇ ਹੈਗੇ ਆ ਸ਼ਾਮ ਜਦੋਂ
यही गल हुंदी सी कि व्यापारी वर्ग के दुकानदारा ने काफ़ी मंदी की मार झेली है। दुकाना के खर्चे कढ़ना, वर्करस की सैलरी देना, घर के गुजारा करना काफ़ी मुश्किल रहा है। तो हुण हो सकता है कि हौली हौली ये सारी चीज़ा भी ट्रैक पर आएंगी। हाँ जी बिल्कुल, इस चीज़ का इफेक्ट तो पेगा मार्केट में बहुत ज़्यादा। अगर बाजार में मार्केट मार्केट में ग्राहक होएगा तो ही पैसा सर्कुलेट करेगा, अदरवाइज कोई पैसा सर्कुलेट नहीं करेगा। इस चीज़ का फर्क तो मार्केट डेफिनेटली पेगा। पाबंदियां तो राहत भी मिली है, तो हले ही लोगों को एक होर डर सताना शुरू हो गया कि यह ना हो कि राहत हले मिली है, उस तो बाद कोरोना के केसिस दोबारा बढ़ने शुरू हो जाए तो उस तो बाद दोबारा पाबंदियां का दौर जोड़ा है ना देखना पवे। मैडम मैनू नहीं लगता इस तरह पाबंदियां दौर देखना पेगा, क्योंकि जोड़ा करोना केसिस काफ़ी हद तक कंट्रोल हो चुके हैं और उम्मीद है भी परमात्मा की अरदास यही करते हैं भी करोना के केस में वाधा ना हो, इस तरह मार्केट चलती रहे ताकि लोगों का रुजगार चलते रहन। अगर रुजगार चलेगा तो लोगों की सेहत भी ठीक रहेगी। हाँ जी बिल्कुल, परमात्मा का पूरा भरोसा है कि सारे काम अपने सही हो जाएंगे। तो बाकी जो नाइट लोग आते शॉपिंग वगैरह करने वास्ते तो वह हूँ बिल्कुल बंद हो चुका सीगा, हूँ खुलनगे तो सारे जरूर आएंगे। सानू पूरी होप है कि काम दोबारा उद्दे चल पाएंगे। हाँ जी, पाबंदियाँ लगिया सी कितना क मुश्किल हो रहा है मार्केट में, कस्टमर मिलता सी दिखता सी पहुँचता सी इतने कि जो नहीं पहुँच। नहीं मैम बिल्कुल नहीं, क्योंकि धुप होंगी से कोई आंदा ही नहीं सीगा, तो शामी आस होंगी सी कोई आएगा तो उद तक दुकाना वधाने का टाइम हो जाता सीगा। नाइट करफ्यू हटाया गया, उस तो बाद उम्मीदा जाग रही ने कि हूँ जो शाम को कस्टमर आंदा सी वो होर वधे। हाँ जी बिल्कुल, सेल नू लैके बड़ा हमेशा ये गल कही जाती सी व्यापारी वर्ग दुकानदारा वालों, तुसी भी जरूर मंदी की मार देखी होनी है कि सेल ते काफ़ी असर पैंदा सी, दुकानों के खर्चे कढ़ने बाकी खर्चे कढ़ने काफ़ी मुश्किल हो रहे सी, वह चीज़ा भी हुण उन्हां दे भी सुधार देखण नू मिलेगा। जब सेल वधेगी तो ओबियसली सारे खर्चे कढ़ने भी आसान नहीं हो। हाँ जी मैम बिल्कुल होएगा, सब कुछ ठीक हो जाएगा जो लग रहा है कि माहौल दे नाल। नहीं इस पैसे से बहुत खुशी है, क्योंकि दुकानदारों के काफ़ी खर्चे होंगे है, रेंट पे करना होंगे, इंपलॉयज की सैलरी देनी होंगी है, जो कि पॉसीबल नहीं सी, क्योंकि शाम को 6-7 बजे बंद हो जाता सीगा, क्योंकि कस्टमर दोपहर में कस्टमर नहीं निकलता जो कस्टमर शाम को निकलता, इस ना काफ़ी फर्क पेगा बिजनेस में, पैसे की आई चलाई चलेगी तो ही दुकानदार अपनी सैलरी या खर्चे कर सकता, पहले खर्चे कढ़ने बहुत मुश्किल हो जाते थे। होंगी कि जो ब्याह शादियों के भी हम गैदरिंग्स में भी जी परमिशन दी गई है 100 से 200 लोगों की इनडोर से आउटडोर की गैदरिंग, तो उस तो बाद भी जो मार्केट के कस्टमर जो है काफ़ी वधिया रिस्पोंस उम्मीदा तो ही होंगे। तकरीबन ब्याह तो सभी सारे बिजनेस ब्याह रिलेटेड होंगे, क्योंकि ब्याह तो कोई भी हर एक समान खरीदता दुकान तो ही, दुकान ना तो समान जाएगा तो ही ब्याह चलता है। ब्याह ना बहुत रिलेटिव से बहुत वधिया फैसला लिया ब्याह जो गैदरिंग वधा के इनडोर से आउटडोर वाली बहुत वधिया फैसला लिया सरकार ने। डर होर भी सताना शुरू हो गया नाल कि हले तो राहत जरूर मिली है, पर यह ना हो कि राहतों का दौर बड़ी जल्दी खत्म हो जाए, कोरोना के केसिस दोबारा बढ़ जाएंगे तो दोबारा पाबंदियों का दौर शुरू हो जाएगा, यहोजा डर तुम्हें भी सता रहा है? नहीं डर तो हैगा, पर सरकार इसलिए तैयार है क्योंकि वो वैक्सीनेटरी दवाई लगा रही है, हर एक बंदे नू डोज लगाने लिए कह रही है, जगह जगह पर कैंप लगा रहे, पर सारे नू यह टीका जरूर लगवाना चाहिए, पर होपफुली रब अगे यही अरदास है कि तीसरा दौर ना आए कि ना ही बंद का दौर लिया जाए। बिल्कुल, तो असी गलबात की दुकानदारों के नाल जवाब जड़े है तुसी भी सुन चुके हो कि इस फैसले तो बाद जो पाबंदियों नू लैके वड्डी राहत दी गई है, इस फैसले तो बाद दुकानदार खुश जरूर नज़र आ रहे हैं, उन्होंने भी उम्मीदा यही ने कि उन्होंने जोड़े कामकार ने मुड़ ट्रैक पर जाएंगे, उन्होंने सेल जी है वधेगी, उन्होंने कामकार से इसका फायदा भी जोड़ा है जरूर मिलेगा। उत्तर दूजे पास तीजी लहर में भी लैके जोड़ा है लोगों के मन के दुकानदारों के मन के डर भी जोड़ा है शुरू हो चुका है, उन्होंने ये भी डर सता रहा है कि कितने दोबारा जोड़ा है पाबंदियों का दौर ना शुरू हो जाए, इस करके वो जोड़े रब अगे यही अरदास कर रहे हैं कि यहोजा दौर फिर ना आए, तो पाबंदियों के करके उन्होंने कामकार पहला वागू कदे भी प्रभावित ना हो। कैमरामैन बलजिंदर सिंह के नाल मैं कल्पना मौर्या, वेखते रहो द सिटी हैडलाइनस।